भुपिंदर सिंह होणा नाल मेरा प्यार सी ना, मैनूं उस वेले दी सरकार ने जोर ला लिया भी एक वारी इहदे कोल बहि जा, एक वारी समझौता कर लो। मैं क्या हमला है यार, एक वारी ये तो कह दो मैं गलती की, अपने मुंह चो एक बारी तो कह दो गलती की। अज तक नहीं किया, चार साल बीत गए है। आपां नूं कहिंदे दो धिरां लड़दियां यार, एक बंदा शरेआम धक्का ही करी जांदे, धक्का ही करी जांदे, धक्का ही करे, दो धिरां कित्थे लड़दी, असीं किहदे नाल लड़दे, असीं किहदे नाल जंग करन गए, असीं किहदा बंदा मारन गए। चार साल बीत जाण दे बाद भी विच विचाले वाले जिहड़े है इह दो धिरां लड़दियां, असल च पता की है इहनां च इन्नी हिम्मत नहीं भी इह कह सकण भी एक धिर धक्का कर दी। क्यों? क्योंकि जे वह सिर्फ लड़ाई जे कि छड़ाण गए, नहीं पता भी साढ़े ही ना पै जाए, ये पता भी धक्का हो रहा। कई बार किसी की गरीब धी कुटी जा रही होंगी है घर वाले, तो अगला छड़ाण नहीं जाता, अगला कहता आपे निबड़ लैणगे जे मैं गया कि मेरे ना पै जाए। असल च लोगों सारिया पता, प्रचारकों बाबिया साधा नानक सर वाले ने बुला के बाबे धुम्मे का उस साल सत्कार किया, राणा साहब बुला के सत्कार किया। मैनू चेता ने शब्द नानक सर दी स्टेज ते बोलिया गया सी, कहिंदे बाबा धुम्मा जी दा जो ये काम कर सकते ने बहादुरां वाले असीं नहीं कर सकते। उदों उसे साल उन्होंने भुपिंदर सिंह दा कतल किया सी। ते क्यों इस धिर नाल जुड़दे आ, उन्होंने पता है भी धक्का ते कीता इन्हें, पर जे छड़ाण जावांगे, जे छड़ाण जावांगे किते साडे ना पै जाए, साढ़े ना कि साढ़े मगर ना पै जाए, तो वड्डी धिर दे हक च भुगतदे आ। गलत नूं गलत कहण दी हिम्मत नहीं। पत्रकारां ने मीडिया ने भी बहुते ने यही कहा, यह दो धिरां झगड़दियां ने यार, झगड़े नूं हमले नूं झगड़ा बना दिता, अटैक नूं झगड़ा बना दिता। पिछलिया तिना साल चार साल आपां भुगतिया, हर हालत इन्हां दा हर जगह रोकना, दवान रोकने, कनेडा रोकने, अमरीका रोकने, अमरीका हमला किया गड्डी दे उत्ते, कनेडा दवान रोकने, आस्ट्रेलिया रोकने, इन्हां सारिआं लोकां दा जोर यह लगा भी तू चुप कर जा, कुट खा, बोलना बोलना नहीं। ये वड्डे ने कुट सकते ने, मार सकते ने, ऐ किवें मार सकते ने यार, साडा भरा सी, ऐ किवें मार सकते, मार किवें दऊ यार, किसी का बच्चा किवें मार सकता कोई। जिहड़े बंदे कहिंदे ने कोई गल नहीं, गल क्यों नहीं, तुहाडा पुत तुहाडी गोदी चो कढ के कोई तुहाडे सामने कंध नाल मार दवे, झल लेगा कोई अपने बच्चे नूं मरदा झल लिओ। जिवें तुहानूं तुहाडे बच्चे अपने ने, साडे लई भुपिंदर सिंह अपना है बस। क्यों करिए, क्यों पैरां च डिगिए, गलती जिन्ने कीती माफी मंगे, ठोक के माफी मंगे। किसी का तो भरा लगता, किसी का प्यो लगता, किसी का घर वाला लगता, किसी का कुछ यार रिश्ते, साडा साडा भरा बस। गड्डी मेरी सी, अटैक मेरी गड्डी ते आ, मेरे ते आ हमला, किवें समझौता करिए। ते फ्रूटी दिवस मनाउंदे ने अज तक, ये बंदे फ्रूटी दिवस दीआं वधाइयां। अज चंडीगढ़ीए बाबे सरूप सिंह का मुंडा मेरे तो सुनते ने, उदों जदों फिर बोलते ने, कहेगा ना भी किन्ने गंदी औलाद जमी है, फिर अगला कहू नहीं तेरे प्यो, मैं फिर प्यो नूं नहीं पुछूं। अज 15 बंदे फरूटियां फड़ के ना, सरूप सिंह का मुंडा चंडीगढ़ीए बाबे का, इदा 15 जणिआं ने फरूटी फड़ के फोटो खिचा, हस के फोटो खिचा के पाई हुई। अज सानूं नहीं पता भी फरूटियां का अर्थ की कढ़दे हो तुसीं, ते तुहाडियां चीकां क्यों निकलदियां ने। आ जिन्हें सरूप सिंह दे चेले चाटने ने बैठे है आले दुआले, सुनो जे गंदी औलाद जिन्हें जमी, असीं प्यो नूं पुछांगे वी लख लानत इहो जिहे प्यौआं दे जिन्हां ने आ जमे ने। तुहानूं आ निक्के निक्के न्याणे नहीं दिसदे, फरूटियां फड़ के फोटोआं खिचाउंदे हो, क्यों नहीं रौला पाउंदे वी साडियां 100-100 लड़ियां दे पाठां दा मसला है, ढड्डरियां वाले दा सच सानूं चुभदा। किहड़े तुसीं धर्म कर्म करदे हो, वाहिगुरू जपदे हो, नाम पा के चोले आ करदे हो तुसीं, फ्रूटी दिवस दीआं दवाई वधाइयां दिंदे हो तुसीं, लख लाणत इहो जिहे बंदिआं दे। शर्म आउणी चाहीदी टकसाल वाले बंदिआं नूं, चार सालां विच तुसीं 100% तों 30 ते आ गए, अगला टकसाली होण दा माण करदा सी, अज पता की कहणगे, मैं टकसाली नहीं जी, इत्थे आ गए तुसीं। आ तुहाडे जदों वधाइयां फ्रूटी दिवस दीआं देणगीआं, अज दे समें दे विच किहड़ा माफ करू इहनां नूं।
ਲਾਣਤਾਂ ਨਹੀਂ ਪਾਉ ਆਉਣ ਵਾਲੀਆਂ ਪੀੜ੍ਹੀਆਂ ਪੜ੍ਹੇ ਲਿਖੇ ਬੱਚੇ ਵੀ ਡੈਮੋਕ੍ਰੇਸੀ ਦੇ ਵਿੱਚ ਇਹੋ ਜਿਹੇ ਯੁੱਗ ਦੇ ਵਿੱਚ ਤੁਸੀਂ ਯਾਰ ਵਧਾਈਆਂ ਦਿੰਦੇ ਹੋ ਅੱਜ ਇਤਿਹਾਸਕ ਦੇਣਾ ਕਹਿੰਦੇ ਲੱਖਾਂ ਲਾਣਤਾਂ ਯਾਰ ਇਹੋ ਜਿਹੇ ਬੰਦਿਆਂ ਨੂੰ ਕਾਹਦਾ ਦਰਦ ਲੈ ਕੇ ਬੈਠੇ ਕੌਮ ਦਾ ਕੌਮ ਦੇ ਗੁਦਾਰ ਨੇ ਜੀ ਕੌਮ ਦੇ ਯਾਰ ਤੁਸੀਂ ਇਹੀ ਕਹਿ ਕਹਿ ਕੇ ਤੇ ਨਹੀਂ ਸੋਧੇ ਲਾਤੇ ਸਾਰਿਆਂ ਨੇ ਕਰਦੇ ਹੀ ਇਹ ਕੁਛ ਰਹੇ ਆ ਤੁਸੀਂ ਮੈਨੂੰ ਕਹਿਣਗੇ ਯੋਧਿਆਂ ਦੀ ਖਾਣ ਹੈ ਟਕਸਾਲ ਮੈਂ ਕਹਿੰਦਾ ਯਾਰ ਪਤਾ ਨਹੀਂ ਤੁਹਾਡੇ ਨਾਲ ਤੇ ਯੋਧਿਆਂ ਦੀ ਹੋਣੀ ਹੈ ਪਰ ਮੈਨੂੰ ਤੇ ਯਾਰ ਅੱਜ ਤੱਕ ਆ 4 ਸਾਲਾਂ ਚ ਗੁੰਡੇ ਹੀ ਲੱਭੇ ਆ ਉੱਥੇ ਮੈਨੂੰ ਤੇ ਨਹੀਂ ਯੋਧੇ ਜਿਆਦੇ ਲੱਗੇ ਮਾਰੀ ਜਾਂਦੇ ਹੋ ਤੁਸੀਂ ਗੱਲਾਂ ਸਾਨੂੰ ਪੁੱਛ ਕੇ ਵੇਖੋ ਅਮਰੀਕ ਸਿੰਘ ਆਉਂਦਾ ਉਹ ਟਕਸਾਲੀ ਹੈ ਜਿਹਦਣ ਦਾਦੂ ਵਾਲ ਬੋਲਦਾ ਉਹ ਟਕਸਾਲੀ ਹੈ ਜਿਹਦਣ ਧੁੰਮਾ ਬੰਦੇ ਭੇਜਦਾ ਉਹ ਟਕਸਾਲੀ ਹੈ ਤੇ ਜਿਹੜੇ ਕੈਨੇਡਾ ਖੜਦੇ ਨੇ ਉਹ ਟਕਸਾਲੀ ਨੇ ਜਿਹੜਾ ਜਸਵਿੰਦਰ ਬੋਲਦਾ ਉਹ ਟਕਸਾਲੀ ਹੈ ਸਾਨੂੰ ਤੇ ਆਹੀ ਟਕਸਾਲੀ ਲੱਭੇ ਆ ਜਸਵਿੰਦਰ ਕਹਿੰਦਾ ਮੇਰੇ ਨਾਲ ਗੱਲ ਕਰ ਮੈਂ 5 ਲੱਖ ਰੁਪਈਆ ਨਾਮ ਦੇ ਦੂੰ ਮੈਂ ਕਿਹਾ ਤੂੰ ਇਹ ਦੱਸ ਦੇ ਜਰਨੈਲ ਸਿੰਘ ਨੂੰ ਬਾਬੇ ਜਰਨੈਲ ਸਿੰਘ ਨੂੰ ਮੇਰੇ ਸਾਹਮਣੇ ਲਿਆ ਤੇਰਾ ਚਾਚਾ ਕਿ ਮਾਮਾ ਲੱਗਦਾ ਸੀ ਬਾਬਾ ਠਾਕੁਰ ਸਿੰਘ ਬਾਬਾ ਜਰਨੈਲ ਸਿੰਘ ਸ਼ਹੀਦ ਨਹੀਂ ਹੋਏ 20 ਸਾਲ ਝੂਠ ਬੋਲਿਆ ਚੱਲ ਐ ਕਰ ਤੂੰ ਬਾਬੇ ਜਰਨੈਲ ਸਿੰਘ ਨੂੰ ਮੇਰੇ ਸਾਹਮਣੇ ਲਿਆ ਮੈਂ ਲੰਮਾ ਪੈ ਕੇ ਮਾਫੀ ਮੰਗ ਲੂੰ ਝੂਠ ਬੋਲਣ ਦਾ ਠੇਕਾ ਲਿਆ ਤੁਸੀਂ ਗੁਟਕਿਆਂ ਤੇ ਝੂਠ ਲਿਖਿਆ ਤੁਸੀਂ ਗੁਟਕਿਆਂ ਤੇ ਪੋਥੀਆਂ ਤੇ ਝੂਠ ਲਿਖਿਆ 20 ਸਾਲ ਜੇ ਬਸ ਤੁਹਾਡੇ ਤੋਂ ਕੋਈ ਸਵਾਲ ਨਾ ਕਰੇ ਤੁਸੀਂ ਝੂਠ ਲਿਖੋ ਝੂਠ ਨੂੰ ਸੱਚ ਬਣਾਓ ਸੱਚ ਨੂੰ ਝੂਠ ਬਣਾਓ ਜਿਹਨੂੰ ਮਰਜ਼ੀ ਪੰਥ ਦਾ ਸੂਰਮਾ ਬਣਾ ਦਿਓ ਗਦਾਰ ਬਣਾ ਦਿਓ ਜਿਹੜਾ ਤੁਹਾਡੇ ਵਿਰੁੱਧ ਬੋਲੇਗਾ ਤੁਸੀਂ ਫਿਰ ਫਰੂਟੀਆਂ ਲੰਗਰ ਲਾਓਗੇ ਐਦਾਂ ਅਨਾਥ ਕਰੋਗੇ ਪਿਓ ਪਿਓ ਮਾਰੋਗੇ ਲੋਕਾਂ ਦੇ ਤੁਸੀਂ ਹਰ ਜਗ੍ਹਾ ਦੀਵਾਨ ਰੋਕੋਗੇ ਲੱਖਾਂ ਅਗਲਾ ਕਹਿੰਦਾ ਦਰਦ ਆ ਯਾਰ ਲੱਖਾਂ ਲੋਕਾਂ ਦਾ ਜੀ ਨਹੀਂ ਕਰਦਾ ਦੀਵਾਨ ਸੁਣਨ ਹਾਂ ਅਸੀਂ ਇੱਥੇ ਬਹਿ ਕੇ ਦੀਵਾਨ ਲਾਉਂਦੇ ਆ ਅਗਲਾ ਕਹਿੰਦਾ ਯਾਰ 10-10 ਕਿੱਲੇ ਭਰ ਜਾਂਦੇ ਮੰਡੀਆਂ ਦੇ ਜੀ ਨਹੀਂ ਕਰਦਾ ਅਗਲੇ ਪਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਨਾ ਕੁਝ ਕਰਨਾ ਹੈ ਤੇ ਨਾ ਕਿਸੇ ਦੂਜੇ ਨੂੰ ਕਰਨ ਦੇਣਾ ਕਹਿੰਦੇ ਇਹ ਕਰ ਨਹੀਂ ਸਕਦੇ ਨਕੰਮੇ ਆ ਯਾਰ 10 ਮਿੰਟ ਕਥਾ ਕਰਕੇ ਕਿਸੇ ਟੌਪਿਕ ਤੇ ਠੋਕੇ ਸਟੇਟਮੈਂਟ ਦੇ ਰੱਟੇ ਰਟਾਏ ਬੋਲ ਸਕਦੇ ਆ ਇਹ ਰੱਟੇ ਲਾਏ ਆ ਇਹਨਾਂ ਨੇ ਰੱਟੇ 4-4, 5-5 ਸਾਲ ਲਾ ਕੇ ਰੱਟੇ ਲਾਏ ਆ ਸਟੇਟਮੈਂਟ ਦੇ ਕੇ ਵਿਖਾਓ ਕਿਸੇ ਮਸਲੇ ਤੇ ਠੋਕ ਕੇ ਨਹੀਂ ਤੇ ਸੱਚੇ ਕਹਿੰਦਾ ਜੇ ਬਾਬਾ ਜਰਨੈਲ ਸਿੰਘ ਅੱਜ ਆ ਜੇ ਨਾ ਇਹ ਕਹਿੰਦੇ ਆ ਅਖੇ ਉਹ ਦੁਖੀਆਂ ਦੇ ਦਰਦੀ ਸੀ ਤੇ ਪੱਕੀ ਗੱਲ ਹੈ ਜੇ ਅੱਜ ਆ ਜਾਣ ਆ ਬੱਚਿਆਂ ਨੂੰ ਵੇਖ ਕੇ ਕਹਿਣਗੇ ਤੁਹਾਡੇ ਨਾਲ ਆ ਮੈਂ ਸੱਚੀ ਗੱਲ ਹੈ ਇਹਨਾਂ ਨੂੰ ਕਹਿਣਗੇ ਮੈਂ ਤੇ ਕੀ ਕਹਿੰਦਾ ਹੁੰਦਾ ਸੀ ਉਹ ਇਹਨਾਂ ਨੂੰ ਮੇਰੀਆਂ ਸਟੇਟਮੈਂਟਾਂ ਸੁਣੋ ਮੈਂ ਸਰਕਾਰਾਂ ਬਾਰੇ ਜਿਨ੍ਹਾਂ ਦੇ ਤੁਸੀਂ ਤਲੂਏ ਚੱਟਦੇ ਹੋ ਮੈਂ ਇਹਨਾਂ ਨੂੰ ਕੀ ਬੋਲਦਾ ਸੀ ਤੇ ਤੁਸੀਂ ਇਹਨਾਂ ਦੇ ਪੈਰਾਂ 'ਚ ਬੈਠੋ ਜਾ ਕੇ ਸਾਰੀ ਟਕਸਾਲ ਤੁਸੀਂ ਪੈਰਾਂ 'ਚ ਪਾਤੀ ਲੀਡਰਾਂ ਦੇ ਤੇ ਜੇ ਅੱਜ ਆ ਜਾਣ ਉਹ ਮੇਰੇ ਨਾਲ ਬਹਿਣਗੇ ਕਹਿਣਗੇ ਮੈਂ ਤੇਰੇ ਨਾਲ ਆ ਇਹਨਾਂ ਨਾਲ ਨਹੀਂ ਖੜਦੇ ਕਦੇ ਗੁੰਡਿਆਂ ਨਾਲ ਇਹ ਸੱਚ ਹੈ ਅੱਜ ਦਾ ਜਿਹੜਾ ਸਮਾਂ ਹੈ ਆ ਜੇ ਵੇਖਣਗੇ ਕਹਿਣਗੇ ਆ ਕਰਨ ਵਾਸਤੇ ਥੋੜਾ ਤੁਹਾਨੂੰ ਮੈਂ ਦੇ ਕੇ ਗਿਆ ਸੀ ਜ਼ਿੰਮੇਵਾਰੀਆਂ ਇੱਥੇ ਤੁਸੀਂ ਗੁੰਡੇ ਪੈਦਾ ਕਰ ਲਏ ਇੱਥੇ ਯਾਰ ਫਰੂਟੀਆਂ ਫੜ ਕੇ ਫੋਟੋਆਂ ਖਿਚਾ ਹੱਸ ਕੇ ਚੰਡੀਗੜ੍ਹ 'ਚ ਬੈਠੇ ਆ ਯਾਰ ਕਾਹਦੇ ਸਿੱਖ ਆ ਤੁਸੀਂ ਕਿਹੜਾ ਨਾਮ ਜਪਿਆ ਤੁਸੀਂ ਇੱਕ ਵਾਰੀ ਤੇ ਕਹਿ ਦਿਓ ਯਾਰ ਵੀ ਢੱਡਰੀਆਂ ਵਾਲਾ ਵੀ ਗਲਤ ਹੈ ਪਰ ਸ਼ਬੀਲ ਲਾਉਣੀ ਮਾੜੀ ਗੱਲ ਸੀ ਯਾਰ ਮੈਂ ਇਹ ਕੰਮ ਨਹੀਂ ਅਸੀਂ ਕਰਨਾ ਜਵਾਬ ਦਿਓ ਨਾ ਦਲੀਲਾਂ ਦਾ ਜਵਾਬ ਦਿਓ ਠੋਕ ਕੇ ਹਿੰਮਤ ਹੈ ਤੇ ਗੱਲ ਕਰੋ ਜਵਾਬ ਦਿਓ ਮੇਰੀਆਂ ਗੱਲਾਂ ਦਾ ਵੀ 100 ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪ੍ਰਕਾਸ਼ ਕਰਨ ਨਾਲੋਂ ਇੱਕ ਕਿਉਂ ਨਹੀਂ ਕਰਦੇ 100 ਬੰਦਾ ਸੁਣੇ ਇੱਕ ਪੜ੍ਹੇ ਧੰਦਾ ਨਹੀਂ ਬਣਾ ਲਿਆ ਧਰਮ ਦੱਸੋ ਮਸਲਾ ਕੋਈ ਹੋਰ ਹੈ ਮਸਲੇ ਆਪਣੇ ਨੇ ਜਿਹੜਾ ਬੰਦਾ ਨਹੀਂ ਇਦਾਂ ਦੇ ਕੰਮ ਕਰਦਾ ਪੰਥ ਦਾ ਗਦਾਰ ਹੋ ਗਿਆ ਪਰ ਇਹ ਤੇ ਜਵਾਬ ਨਾ ਮੰਗਣੇ ਪੈਣ ਮੰਗਣੇ ਨੇ ਚੇਤਾ ਰੱਖਿਓ ਹਰ ਬੰਦੇ ਨੇ ਸਾਫ ਮੰਗਣਾ ਆਉਣ ਵਾਲੀਆਂ ਪੀੜ੍ਹੀਆਂ ਨੇ ਪੁੱਛਣਾ ਹੈ ਨਸਲਾਂ ਪੁੱਛਣਗੀਆਂ ਰੋਕ ਰੋਕ ਕੇ ਅੱਜ ਨਾ ਮੈਂ ਸਵੇਰੇ ਲਿਖੀ ਸੀ ਇੱਕ ਆਰਟੀਕਲ ਲਿਖਿਆ ਸੀ ਛੋਟਾ ਜਿਹਾ ਉਹਦੇ 'ਚ ਮੈਂ ਇਹ ਗੱਲ ਲਿਖੀ ਸੀ ਬਈ ਬੰਦਾ ਨਾ ਇੱਕ ਵਾਰੀ ਆਜ਼ਾਦ ਹੋ ਕੇ ਜੀਵੇ ਬੋਟ ਨਿਕਲਦਾ ਨਾ ਜਦੋਂ ਅੰਡੇ 'ਚੋਂ ਬੋਟ ਨਿਕਲਦਾ ਹੈ ਭਾਵੇਂ
ਨਿਕਲਣ ਸਾਰੀ ਕਾਂ ਖਾ ਜੇ ਉਹਨੂੰ ਪਰ ਇੱਕ ਵਾਰੀ ਕਹਿੰਦਾ ਨਿਕਲ ਕੇ ਵੇਖਣਾ ਆਜ਼ਾਦ ਹੋ ਕੇ ਵੇਖਣਾ ਮੂੰਹ ਦਾ ਨਵਾਲਾ ਬਣ ਜੇ ਭਾਵੇਂ ਕਾਂ ਦਾ ਪਰ ਕਹਿੰਦਾ ਭਾਵੇਂ ਮੈਂ 5 ਮਿੰਟ ਵੇਖਾਂ ਮੈਂ ਵੇਖੀ ਤੇ ਸੀ ਨਾ ਦੁਨੀਆ ਮੈਂ ਪੱਕੀ ਗੱਲ ਕਹਿ ਰਿਹਾ 4 ਸਾਲ ਮੈਂ ਆਜ਼ਾਦ ਹੋ ਕੇ ਸੋਚਿਆ ਖੁੱਲ ਕੇ ਸੋਚਿਆ ਉਹ ਗੱਲਾਂ ਕਹੀਆਂ ਜਿਹੜੀਆਂ ਮੈਂ ਡਰ ਕੇ ਕਦੇ ਨਹੀਂ ਸੀ ਕਹਿ ਸਕਦਾ 4 ਸਾਲ ਲੰਘ ਗਏ ਮੇਰੇ ਲਈ ਤੇ ਬੋਨਸ ਹੈ ਮੈਂ ਤੇ ਉਦੋਂ ਹੀ ਮਰ ਗਿਆ ਸੀ ਮੈਂ ਜਦ ਆਪਣੀ ਗੱਲ 'ਚ ਲਿਖਿਆ ਸੀ ਉਦੋਂ ਇੱਕ ਮੌਤ ਨਹੀਂ ਸੀ ਹੋਈ ਉਦੋਂ ਦੋ ਮੌਤਾਂ ਹੋਈਆਂ ਸੀ ਇੱਕ ਮੌਤ ਹੋਈ ਸੀ ਭਪਿੰਦਰ ਸਿੰਘ ਦੀ ਤੇ ਦੂਜੀ ਮੌਤ ਹੋਈ ਸੀ ਪੁਰਾਣੇ ਰਣਜੀਤ ਸਿੰਘ ਦੀ ਜਿਹੜਾ ਡਰਿਆ ਸੀ ਸਹਿਮਿਆ ਸੀ ਘਬਰਾਇਆ ਸੀ ਉਹ ਮਰ ਗਿਆ ਉਦੋਂ ਨਵਾਂ ਜੰਮ ਪਿਆ ਉਦੋਂ ਬਾਅਦ ਨਹੀਂ ਮੈਂ ਪਿੱਛੇ ਹਟਿਆ ਮੈਂ ਮਸ਼ੀਨਰੀ ਪ੍ਰਚਾਰਕ ਨੂੰ ਸੁਣਦਾ ਸੀ ਇਹ ਸਟੇਟਮੈਂਟਾਂ ਬਦਲ ਲੈਣੀਆਂ ਪੈਂਦੀਆਂ ਨੇ ਪਹਿਲਾਂ ਕੁਝ ਉਹ ਨਹੀਂ ਅਸੀਂ ਨਹੀਂ ਬਦਲਦੇ ਓਏ ਅਸੀਂ ਬਦਲਣ ਵਾਲਿਆਂ 'ਚ ਹੈ ਹੀ ਨਹੀਂ ਬਦਲਣ ਵਾਲੇ ਹੁੰਦੇ ਤੇ ਟਕਸਾਲੀਆਂ ਦੇ ਪੈਰਾਂ 'ਚ ਬਹਿੰਦੇ ਜਾ ਕੇ ਅਸੀਂ ਨਹੀਂ ਬਦਲਦੇ ਹੁੰਦੇ ਕਹਿਤੀ ਇੱਕ ਵਾਰੀ ਕਹੀ ਹੈ ਫਿਰ ਅਸੀਂ ਕਿਉਂ ਬਦਲਾਂਗੇ ਜਿੱਦਣ ਸਮਝ ਆ ਗਈ ਫਿਰ ਸਟੈਂਡ ਲਿਆ ਉਹਦੇ ਉੱਤੇ ਤੇ ਲੈਣਾ